ਵਾਲੇਕੁਮ ਜਨਾਬ, ਅੱਜ ਮੈਂ ਬੜੀ ਜ਼ਰੂਰੀ ਤੁਹਾਡੇ ਨਾਲ ਗੱਲ ਕਰਨ ਲੱਗਿਆ। 18 ਤਰੀਕ ਸੀ, ਮੈਂ ਤੁਹਾਡਾ ਜ਼ਿਆਦਾ ਟਾਈਮ ਨਹੀਂ ਲਵਾਂਗਾ। 18 ਤਰੀਕ ਸੀ ਤਾਂਦਲਾ ਮੰਡੀ ਦੀ, ਤੁਸੀਂ ਮੇਰੀ ਵੀਡੀਓ ਦਾ ਇੰਤਜ਼ਾਰ ਕਰਦੇ ਹੋਵੋਗੇ, ਲੇਕਿਨ ਮੈਂ ਬੜਾ ਅੱਜ ਸਦਮੇ ਦੇ ਵਿੱਚ ਹਾਂ। ਮੈਨੂੰ ਗਮ ਆਇਆ ਔਰ ਮੈਂ ਯਕੀਨ ਕਰੋ ਇੱਥੇ ਬੈਠਾ ਵੀ ਹਾਂ ਅਤੇ ਮੈਨੂੰ ਅਜ਼ੀਅਤ ਆ ਰਹੀ ਹੈ ਕਿ ਮੈਂ ਮੰਡੀ ਨਹੀਂ ਜਾ ਸਕਿਆ, ਤੁਹਾਡੀ ਜਿਹੜੀ ਹੈ ਤੁਹਾਡੇ ਵਾਸਤੇ ਵੀਡੀਓ ਨਹੀਂ ਬਣਾ ਸਕਿਆ। ਉਹ ਇਸ ਵਾਸਤੇ ਕਿ ਅੱਗੇ ਟ੍ਰੈਫਿਕ ਬੰਦ ਸੀ, ਬੱਸਾਂ ਵੈਗਨਾਂ ਬੰਦ ਨੇ, ਜਿਹਦੇ ਵਜ੍ਹਾ ਨਾਲ ਮੈਂ ਨਹੀਂ ਜਾ ਸਕਿਆ। ਰਕਸ਼ੇ ਨੂੰ ਮੈਂ ਲਿਜਾਣ ਦੀ ਕੋਸ਼ਿਸ਼ ਕੀਤੀ, ਲੇਕਿਨ ਰਕਸ਼ੇ ਨੇ ਮੈਨੂੰ ਪਤਾ ਐਡੀ ਦੂਰ ਮੈਨੂੰ ਨਹੀਂ ਲੈ ਕੇ ਜਾਣਾ, ਪਰ ਮੈਂ ਰਕਸ਼ਾ ਵਿਖਾਉਣਾ, ਮੋਟਰਸਾਈਕਲ ਵੀ ਆਪਦੀ ਵਿਖਾਉਣਾ। ਜਨਾਬ ਮੈਂ ਸੋਚ ਰਿਹਾ ਇੱਕ ਤਜਵੀਜ਼ ਹੈ ਤੁਹਾਡੇ ਨਾਲ, ਇਹਦੇ ਬਾਰੇ 'ਚ ਵੀ ਤੁਸੀਂ ਮੈਨੂੰ ਦੱਸਿਆ ਜੇ। ਮੈਂ ਇੱਕ ਛੋਟੀ FX ਜਿਹੜੀ ਹੈ ਨਾ ਉਹ LX ਦੇ ਉੱਤੇ ਦੇਖੀ ਹੈ, ਇੱਕ ਜਗ੍ਹਾ ਦੇ ਉੱਤੇ ਹੋਰ ਵੀ ਦੇਖੀਆਂ ਨੇ। ਉਹ ਤਕਰੀਬਨ ਕੋਈ 1 ਲੱਖ ਰੁਪਏ ਤੀਕਰ ਜਿਹੜੀ ਉਹ ਮਿਲ ਜਾਂਦੀ ਹੈ। ਉਹ 1 ਲੱਖ ਰੁਪਏ ਦੀ ਗੱਡੀ ਹੈ ਕਿ ਮੈਂ, ਮੇਰਾ ਬੇਟਾ, ਮੇਰਾ ਭਾਈ, ਅਸੀਂ ਤਿੰਨੇ ਜਣੇ ਜਿਹੜੇ ਨਾ ਉਹ ਖੁੱਲ੍ਹ ਕੇ ਅਸੀਂ ਉਹਦੇ 'ਤੇ ਕੰਮ ਕਰ ਸਕਦੇ ਹਾਂ। ਸਾਡਾ ਕਿਰਾਇਆ ਵੀ ਬੱਚਤ ਹੋ ਜਾਏਗਾ, ਮੰਡੀ 'ਤੇ ਵੀ ਟਾਈਮ ਨਾਲ ਪਹੁੰਚਾਂਗੇ ਅਤੇ ਤੁਹਾਡੀ ਖਿਦਮਤ ਵੀ ਕਰਾਂਗੇ ਅਤੇ ਜਨਾਬ ਵੀਡੀਓ ਵੀ ਅੱਛੀਆਂ ਅੱਛੀਆਂ ਬਣ ਗਈਆਂ ਅਤੇ ਕੰਮ ਅੱਛੇ ਤਰੀਕੇ ਨਾਲ ਹੋਵੇਗਾ। ਇਸ ਤਜਵੀਜ਼ ਦੇ ਬਾਰੇ 'ਚ ਤੁਸੀਂ ਮੈਨੂੰ ਜ਼ਰੂਰ ਦੱਸਿਆ ਜੇ। ਅਤੇ ਇਹ ਵੀ ਤਜਵੀਜ਼ ਤਾਂ ਦਿੱਤੀ ਹੈ ਕਿ ਇਹਦੇ ਤਜਵੀਜ਼ ਖਾਲੀ ਤੁਹਾਡੇ ਕੋਲੋਂ ਪੁੱਛਣਾ ਨਹੀਂ, ਤੁਸੀਂ ਮੇਰੇ ਨਾਲ ਤਾਮਨ ਵੀ ਕਰਨਾ ਤਾਂ ਕਿ ਇਹ ਗੱਡੀ ਲੈਣ ਦੇ ਵਿੱਚ ਜਿਹੜਾ ਅਸੀਂ ਕਾਮਯਾਬ ਹੋ ਜਾਈਏ ਅਤੇ ਇਨਸ਼ਾਅੱਲਾ ਫਿਰ ਗੱਡੀ ਦੇ ਉੱਤੇ ਫਿਰ ਇਹ ਜਾਇਆ ਕਰੀਏ। ਅਤੇ ਇਹ ਬਹੁਤ ਸੋਚਿਆ ਮੈਂ, ਇਸ ਤੋਂ ਬਗੈਰ ਹੱਲ ਨਹੀਂ। ਅਤੇ ਮੈਂ ਤੁਹਾਨੂੰ ਰਕਸ਼ਾ ਵੀ ਆਪਦਾ ਵਿਖਾਉਣਾ, ਮੋਟਰਸਾਈਕਲ ਵੀ ਵਿਖਾਉਣਾ ਕਿ ਕਿਆ ਇਹ ਦੋਵੇਂ ਚੀਜ਼ਾਂ ਸਾਨੂੰ ਤਿੰਨਾਂ ਭਰਾ ਨੂੰ ਅਤੇ ਪੁੱਤਰ ਨੂੰ ਲੈ ਕੇ ਮੰਡੀ ਚਲੀਆਂ ਜਾਣਗੀਆਂ। ਅਤੇ ਜਨਾਬ ਕਿਉਂਕਿ ਮੈਂ ਜਾਂਦਾ ਬੱਸਾਂ ਦੇ ਉੱਤੇ, ਅੰਮੀਪੁਰ ਜਾਵਾਂ ਅਤੇ ਮੈਂ ਉੱਥੇ 12 ਵਜੇ ਪੜ੍ਹਨਾ, ਤਾਂਦਲੇ ਜਾਵਾਂ ਅਤੇ ਉੱਥੇ ਮੈਂ 1 ਵਜੇ ਪੜ੍ਹਨਾ। ਅਤੇ ਇਸ ਵਾਸਤੇ ਜਿਹੜਾ ਨਾ ਮੈਨੂੰ ਇਹਦੀ ਬਹੁਤ ਅਸ਼ਦ ਜ਼ਰੂਰਤ ਹੈ। ਕਿਸੇ ਕੋਲ FX ਗੱਡੀ ਖੜ੍ਹੀ ਹੋਵੇ, FX ਛੋਟੀ ਜਿਹੀ, ਥੋੜ੍ਹਾ ਜਿਹਾ ਤੇਲ ਲੱਗਦਾ, ਮੋਟਰ ਸਾਈਕਲ ਜਿੰਨਾ, ਤਾਂ ਚਲੋ ਮੈਨੂੰ ਲੈ ਜਾ ਕਰੇਗੀ, ਮੁੰਡਾ ਚਲਾ ਲਿਆ ਕਰੇਗਾ ਅਤੇ ਮੈਨੂੰ ਲੈ ਜਾ ਕਰੇਗੀ ਅਤੇ ਮੈਂ ਆਪਣੀ ਵੀਡੀਓ ਬਣਾ ਲਿਆ ਕਰਾਂਗਾ। ਅਤੇ ਜਨਾਬ ਮੇਰੇ ਨਾਲ ਤਾਮਨ ਕਰੋ ਇਸ ਬਾਰੇ ਦੇ ਵਿੱਚ, ਇਸ ਤੋਂ ਬਗੈਰ ਜਿਹੜਾ ਨਾ ਮੇਰਾ ਗੁਜ਼ਾਰਾ ਨਹੀਂ ਹੋ ਰਿਹਾ। ਮੈਂ ਮੰਡੀਆਂ ਦੂਰ ਦੂਰ ਜਾਂਦਾ, ਮੇਰਾ ਇਹਨਾਂ ਤੋਂ ਬਗੈਰ ਗੁਜ਼ਾਰਾ ਨਹੀਂ ਹੋ ਰਿਹਾ। ਮੇਰੀ ਇਸ ਜਿਹੜਾ ਹੈਗਾ ਰਹਿਨੁਮਾਈ ਕਰੋ, ਗੱਡੀ ਵੀ ਤਲਾਸ਼ ਕਰਕੇ ਦਿਓ ਅਤੇ ਫਿਰ ਗੱਡੀ ਜਿਹੜੀ ਹੈ ਉਸ ਕਿਸੇ ਦੇ ਕੋਲ ਹੈਗੀ ਅਤੇ ਉਹ ਵੀ ਦਿਓ, ਅਤੇ ਜੇ ਨਹੀਂ ਹੈਗੀ ਤਾਂ ਜਨਾਬ ਇਹਦੇ ਵਿੱਚ ਮੇਰੀ ਜਿਹੜੀ ਹੈ ਮੇਰੇ ਨਾਲ ਤਾਮਨ ਕਰੋ ਕਿ ਮੈਂ ਇੱਕ ਗੱਡੀ ਲੈ ਸਕਾਂ। ਅਤੇ ਜਨਾਬ ਤੁਹਾਨੂੰ ਮੈਂ ਆਪਣਾ ਮੋਟਰਸਾਈਕਲ ਦਾ ਮੈਂ ਰਕਸ਼ਾ ਦਿਖਾਉਂਦਾ। ਇਹ ਮੇਰਾ ਬੇਟਾ ਜੀ ਅਬਦੁੱਲਾ, ਅਤੇ ਇਹ ਸਾਡੇ ਕੋਲ ਮੋਟਰਸਾਈਕਲ ਹੈ ਅਤੇ ਅਸੀਂ ਵੀਡੀਓ ਬਣਾਉਣ ਵਾਸਤੇ ਆ ਪਾਰਕ ਦੇ ਕੋਲ ਆਏ ਸਾਂ। ਅਤੇ ਮੇਰਾ ਤਾਂ ਇਰਾਦਾ ਸੀ ਮੇਰਾ ਬੇਟਾ ਵੀ ਮੇਰੇ ਨਾਲ ਜਿਹੜਾ ਨਾ ਇਹ ਵੀਡੀਓ ਬਣਾ ਲੈਂਦਾ, ਅਤੇ ਮੈਂ ਕਿਹਾ ਚਲੋ ਮੈਂ ਇਹਨੂੰ ਵੀ ਨਾਲ ਲੈ ਜਾਇਆ ਕਰਾਂਗਾ ਅਤੇ ਵੀਡੀਓ ਬਣਾ ਲਿਆ ਕਰਾਂਗਾ। ਇਹ ਮੋਟਰਸਾਈਕਲ ਹੈ ਮੇਰੇ ਕੋਲ। ਅਤੇ ਇਹ ਜਨਾਬ ਮੇਰਾ ਰਿਕਸ਼ਾ ਹੈਗਾ ਅਤੇ ਜਿਹਦਾ ਮੈਂ ਚਲਾ ਕੇ ਆਪਣਾ ਰੋਜ਼ੀ ਦਾ ਚਲਾ ਚਲਾਉਣਾ। ਅਤੇ ਇਹਦੀ ਵੀ ਹਾਲਤ ਬਸ ਐਸੀ ਹੈ ਕਿ ਕੋਈ ਹਜ਼ਾਰਾਂ ਦਾ ਨਹੀਂ ਵਿਕ ਸਕਦਾ। ਇਹਦੀ ਕੀਮਤ ਮੈਂ ਲਵਾਈ ਹੈ, ਇਹ ਤਕਰੀਬਨ ਕੋਈ 15,000 ਰੁਪਏ ਦਾ ਵਿਕਦਾ। ਅਤੇ ਇਸ ਲਈ ਮੈਂ ਇਹਨੂੰ ਵੇਚ ਨਹੀਂ ਸਕਦਾ ਕਿਉਂਕਿ ਮੇਰੀ ਰੋਜ਼ੀ ਜਿਹੜੀ ਇਹਦੇ ਨਾਲ ਲੱਗੀ ਹੋਈ ਹੈ, ਮਤਲਬ ਮੈਂ ਲਾਈ ਹੋਈ ਹੈ। ਇਸ ਵਾਸਤੇ ਜਨਾਬ ਸਾਰੇ ਦੋਸਤਾਂ ਨੂੰ ਜਿਹੜੇ ਮੇਰੇ ਦੋਸਤ ਨੇ, ਖਾਸ ਤੌਰ 'ਤੇ ਜਿਹੜੇ ਮੇਰੇ ਦੋਸਤ ਬਾਹਰ ਰਹਿੰਦੇ ਨੇ, ਬੈਰੂਨੇ ਮੁਲਕ 'ਚ ਨੇ, ਅਤੇ ਜਨਾਬ ਦੋਸਤਾਂ ਸਾਰੇ ਦੋਸਤ ਜਿਹੜੇ ਹੈ ਤਾਮਨ ਕਰੋ ਤਾਂ ਕਿ ਮੈਂ ਆਪਣੇ ਜਿਹੜਾ ਹੈਗਾ ਅੱਗੇ ਸਿਲਸਿਲਾ ਜਿਹੜਾ ਚਲਾ ਸਕਾਂ। ਜ਼ਿਆਦਾ ਚਾਹੁੰਦਾ ਜਨਾਬ ਅਗਰ ਕੋਈ ਗੱਲ ਬੁਰੀ ਲੱਗੀ ਹੋਵੇ ਤਾਂ ਜਨਾਬ ਮਾਫ਼ੀ ਦਾ ਖਾਸ ਗੁਜ਼ਾਰ ਹਾਂ।